एमरजेंसी बुलेटिन देखने वाले सारे दर्शकों का स्वागत है। मैं हरशरण कौर। इस बुलेटिन अज असी किसी एमरजेंसी खबर की गल नहीं करांगे, अज असी थोड़े सब की गल करांगे। ये बुलेटिन थोड़े सब नू समर्पित करते हैं। अज तो अनलॉक 4 शुरू है। 22 मार्च को पूरे भारत के जनता करफ्यू लग्या सी। 23 मार्च को पंजाब के मुकम्मल करफ्यू का ऐलान कर दिया गया सी। करफ्यू पहला 15 दिन, 1 महीना, 2 महीने, 3 महीने हो गए। 3 महीनों तो बाद जाके ਕਿਤੇ ਅਨਲੌਕ ਦੀ ਪ੍ਰਕਿਰਿਆ ਸ਼ੁਰੂ ਹੋਈ ਸੀ। ਪੰਜਾਬ ਦੇ ਵਿੱਚ ਤਾਂ ਉਹ ਵੀ ਲੇਟ ਹੋਈ ਸੀ। ਸੋ ਗੱਲ ਕਰਨ ਲੱਗਿਆਂ ਤੁਹਾਡੇ ਸਭ ਦੀ, ਜਿਹਦੇ ਵਿੱਚ ਹਰ ਕੋਈ ਆ ਜਾਂਦਾ ਹੈ, ਨੌਕਰੀਆਂ ਕਰਨ ਵਾਲੇ, ਨਿੱਕੇ ਵੱਡੇ ਵਪਾਰੀ, ਵਿਦਿਆਰਥੀ, ਕਿਸਾਨ, ਮਜ਼ਦੂਰ, ਅਧਿਆਪਕ, ਡਾਕਟਰ, ਸਿਹਤ ਕਰਮਚਾਰੀ, ਛੋਟੇ ਵੱਡੇ ਸਕੂਲ ਬੱਸਾਂ ਦੇ ਮਾਲਕ ਅਤੇ ਡਰਾਈਵਰ, ਦੁਕਾਨਦਾਰ, ਸਬਜ਼ੀ ਵੇਚਣ ਵਾਲੇ, ਦੁੱਧ ਵੇਚਣ ਵਾਲੇ, ਫੋਟੋਗ੍ਰਾਫਰ, ਸਟੈਂਟ ਵਾਲੇ, ਰਿਕਸ਼ੇ ਵਾਲੇ, ਟੈਕਸੀਆਂ ਵਾਲੇ, ਸਭ ਦਾ ਨਾਮ ਲੈਣਾ ਚਾਹੁੰਦੇ ਹੋ ਤੁਸੀਂ, ਤੁਸੀਂ ਇਹ ਸੋਚ ਲਓ ਕਿ ਅਸੀਂ ਸਭ ਦਾ ਹੀ ਨਾਮ ਲੈ ਰਹੇ ਹਾਂ, ਕਿਉਂਕਿ ਅਸੀਂ ਸਿਆਸਤਦਾਨਾਂ ਅਤੇ ਪੂੰਜੀਪਤੀਆਂ ਨੂੰ ਛੱਡ ਕੇ ਅੱਜ ਸਭ ਦੀ ਗੱਲ ਕਰ ਰਹੇ ਹਾਂ, ਹਰ ਆਮ ਇਨਸਾਨ ਦੀ ਗੱਲ ਜਿਹੜਾ ਕਿ ਇੱਥੇ ਸਰਵਾਈਵ ਕਰ ਰਿਹਾ ਹੈ ਇਸ ਮੁਲਕ ਦੇ ਵਿੱਚ। ਅਸੀਂ ਮੰਨਦੇ ਹਾਂ ਕਿ ਇਹ ਜਿਹੜਾ ਦੇਸ਼ ਹੈ ਉਹ ਹਜੇ ਵਿਕਾਸਸ਼ੀਲ ਕੰਟਰੀ ਹੈ, ਡਿਵੈਲਪਿੰਗ ਕੰਟਰੀ ਹੈ, ਡਿਵੈਲਪਡ ਕੰਟਰੀ ਨਹੀਂ ਹੈ। ਪਰ ਇਸਨੂੰ ਡਿਵੈਲਪਡ ਬਣਾਉਣਾ ਕਿਵੇਂ ਹੈ, ਇਹ ਵੀ ਸਰਕਾਰਾਂ ਦੇ ਹੀ ਜ਼ਿੰਮੇ ਹੁੰਦਾ ਹੈ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਰਫਿਊ ਦੇ ਦੌਰਾਨ, ਲੋਕਡਾਊਨ ਦੇ ਦੌਰਾਨ ਇੱਕ ਵੱਡੇ ਰਾਹਤ ਪੈਕੇਜ ਦਾ ਐਲਾਨ ਕੀਤਾ ਸੀ। ਸਾਡਾ ਸਵਾਲ ਹੈ ਕਿ ਕੀ ਉਸ ਪੈਕੇਜ ਦੇ ਵਿੱਚੋਂ ਤੁਹਾਨੂੰ ਇੱਕ ਵੀ ਰੁਪਈਆ ਮਿਲਿਆ, ਇੱਕ ਵੀ ਪੈਸਾ ਤੁਹਾਡੇ ਹੱਥ ਦੇ ਉੱਤੇ ਰੱਖਿਆ ਗਿਆ ਸਰਕਾਰ ਦੇ ਵੱਲੋਂ? ਇਹ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਜੇ ਕਿਸੇ ਨੂੰ ਮਿਲਿਆ ਹੋਵੇ, ਸਾਨੂੰ ਜਿੰਨੇ ਲੋਕ ਮਿਲੇ ਨੇ ਕਿਸੇ ਨੂੰ ਨਹੀਂ ਮਿਲਿਆ, ਅਸੀਂ ਬਾਜ਼ਾਰ ਦੇ ਵਿੱਚ ਚਲੇ ਜਾਈਏ, ਕਿਸੇ ਤੋਂ ਵੀ ਪੁੱਛ ਲਈਏ, ਵੱਡੇ ਵਪਾਰੀ ਤੋਂ ਲੈ ਕੇ ਜੁੱਤੀਆਂ ਗੰਢਣ ਵਾਲੇ ਨਾਲ ਗੱਲ ਕਰ ਲਈਏ, ਰਿਕਸ਼ੇ ਵਾਲੇ ਨਾਲ ਗੱਲ ਕਰ ਲਈਏ, ਕਿਸੇ ਤੱਕ ਸਰਕਾਰ ਦਾ ਇੱਕ ਖੋਟਾ ਪੈਸਾ ਤੱਕ ਨਹੀਂ ਪਹੁੰਚਿਆ। ਤਾਂ ਤੁਸੀਂ ਜ਼ਰੂਰ ਦੱਸਿਓ ਵੀ ਤੁਹਾਡੇ ਤੱਕ ਪਹੁੰਚਿਆ ਕਿ ਨਹੀਂ ਪਹੁੰਚਿਆ। ਪੈਕੇਜ ਕਿੰਨਾ ਵੱਡਾ ਸੀ ਤੁਸੀਂ ਸਾਰਾ ਨਹੀਂ ਸੁਣਿਆ। ਪੈਕੇਜ ਦਾ ਐਲਾਨ ਹੋਇਆ ਸੀ 20 ਲੱਖ ਕਰੋੜ ਦਾ ਪੈਕੇਜ। ਮੋਦੀ ਸਾਹਿਬ ਨੇ ਬਹੁਤ ਹੀ ਵੱਡੇ ਤਰੀਕੇ ਦੇ ਨਾਲ ਇਸ ਦਾ ਐਲਾਨ ਕੀਤਾ ਸੀ ਕਿ ਮੈਂ ਆਪਣੇ ਭਾਰਤ ਨੂੰ ਆਤਮ ਨਿਰਭਰ ਭਾਰਤ ਬਣਾਉਣ ਦੇ ਲਈ 20 ਲੱਖ ਕਰੋੜ ਦੇ ਪੈਕੇਜ ਦਾ ਐਲਾਨ ਕਰਦਾ। ਉਸ ਤੋਂ ਬਾਅਦ ਜਦੋਂ ਐਲਾਨ ਹੋਇਆ ਤਾਂ ਭਾਰਤ ਦੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ 5 ਗੇੜਾਂ ਦੇ ਵਿੱਚ ਇਸ ਪੂਰੇ ਪੈਕੇਜ ਦਾ ਵੇਰਵਾ ਦਿੱਤਾ ਸੀ। ਸੋਚ ਸਕਦੇ ਹੋ ਤੁਸੀਂ, ਕਿਉਂਕਿ ਇੰਨੀ ਵੱਡੀ ਰਕਮ ਹੈ 20 ਲੱਖ ਕਰੋੜ, ਉਸਦੀ ਡਿਟੇਲ ਦੇਣੀ ਹੋਵੇ 5 ਦਿਨ ਤਾਂ ਲੱਗ ਹੀ ਜਾਣਗੇ। 2-2 ਘੰਟੇ ਦੀ ਪ੍ਰੈਸ ਕਾਨਫਰੰਸ ਕਰਦੇ ਸੀ ਨਿਰਮਲਾ ਸੀਤਾਰਮਨ, ਫਿਰ ਜਾ ਕੇ ਉਸ ਪੈਕੇਜ ਦਾ ਜਿਹੜਾ ਵੇਰਵਾ ਪੂਰਾ ਹੋਇਆ ਸੀ ਕਿ ਇਹਨੂੰ ਅਸੀਂ 1000 ਰੁਪਏ ਦੇਵਾਂਗੇ, ਇਹਨਾਂ ਨੂੰ 1000 ਪੈਕੇਜ ਦੇਵਾਂਗੇ। ਪੈਕੇਜ ਦੇ ਵਿੱਚ 5,94,00,000 ਰੁਪਏ ਦੀ ਜਿਹੜੀ ਰਾਸ਼ੀ ਸੀ ਉਹ ਛੋਟੇ ਕਾਰੋਬਾਰਾਂ ਨੂੰ ਕਰਜ਼ਾ ਦੇਣ, ਗੈਰ ਬੈਂਕਿੰਗ ਵਿੱਤੀ ਕੰਪਨੀਆਂ ਅਤੇ ਬਿਜਲੀ ਵੰਡ ਕੰਪਨੀਆਂ ਦੀ ਮਦਦ ਕਰਨ ਦੇ ਨਾਂ 'ਤੇ ਵੰਡਣ ਦਾ ਐਲਾਨ ਕੀਤਾ ਗਿਆ ਸੀ। ਅਤੇ ਉਸ ਪੈਕੇਜ ਦੇ ਵਿੱਚੋਂ 3,10,000 ਕਰੋੜ ਰੁਪਈਏ ਪ੍ਰਵਾਸੀ ਮਜ਼ਦੂਰਾਂ ਨੂੰ 2 ਮਹੀਨੇ ਤੱਕ ਮੁਫਤ ਅਨਾਜ ਦੇਣ ਅਤੇ ਕਿਸਾਨਾਂ ਨੂੰ ਕਰਜ਼ਾ ਦੇਣ ਦੇ ਵਿੱਚ ਵਰਤੋਂ ਦੇ ਲਈ ਦਿੱਤੇ ਜਾਣ ਦਾ ਐਲਾਨ ਕੀਤਾ ਸੀ। 1.5 ਲੱਖ ਕਰੋੜ ਰੁਪਏ ਖੇਤੀਬਾੜੀ ਦੇ ਬੁਨਿਆਦੀ ਢਾਂਚੇ ਨੂੰ ਠੀਕ ਕਰਨ ਅਤੇ ਖੇਤੀ ਦੇ ਨਾਲ ਸੰਬੰਧਿਤ ਖੇਤਰਾਂ ਦੇ ਉੱਤੇ ਖਰਚ ਕਰਨ ਦਾ ਦਾਅਵਾ ਕੀਤਾ ਗਿਆ ਸੀ। ਇਸ ਤੋਂ ਇਲਾਵਾ ਕੋਲਾ ਖੇਤਰ, ਮਾਈਨਿੰਗ ਹੋ ਗਿਆ, ਹਵਾਬਾਜ਼ੀ, ਪੁਲਾੜ ਵਿਗਿਆਨ ਤੋਂ ਲੈ ਕੇ ਸਿੱਖਿਆ, ਰੁਜ਼ਗਾਰ, ਕਾਰੋਬਾਰੀਆਂ ਦੀ ਮਦਦ ਅਤੇ ਸਰਕਾਰੀ ਖੇਤਰਾਂ ਦੇ ਵਿੱਚ ਸੁਧਾਰ ਕਰਨ ਦੀ ਗੱਲ ਕੀਤੀ ਗਈ ਸੀ। ਪੈਕੇਜ ਦੇ ਐਲਾਨ ਹੋਏ ਨੂੰ ਤੁਹਾਨੂੰ ਪਤਾ ਕਿੰਨਾ ਚਿਰ ਹੋ ਗਿਆ? ਪੂਰੇ 3 ਮਹੀਨੇ 3 ਮਹੀਨੇ ਹੋ ਚੁੱਕੇ ਨੇ, ਪਰ ਹਾਲੇ ਤੱਕ ਕਿਸੇ ਕੋਲ ਕੋਈ ਪੈਸਾ ਨਹੀਂ ਪਹੁੰਚਿਆ। ਜਿਹੜੇ ਛੋਟੇ ਦੁਕਾਨਦਾਰ ਨੇ, ਇਹ ਵੀ ਇੱਕ ਐਲਾਨ ਕੀਤਾ ਗਿਆ ਸੀ ਕਿ ਜਿਹੜੇ ਨਿੱਕੇ ਕਾਰੋਬਾਰਾਂ ਵਾਲੇ ਲੋਕ ਹੈਗੇ ਨੇ ਉਹਨਾਂ ਨੂੰ ਅਸੀਂ 30,000 ਰੁਪਏ ਦਾ ਲੋਨ ਦੇਵਾਂਗੇ, 10,000 ਰੁਪਏ ਤੱਕ ਦਾ ਲੋਨ ਦੇਵਾਂਗੇ। ਬੈਂਕਾਂ ਦੇ ਵਿੱਚੋਂ ਬਿਨਾਂ ਕਿਸੇ ਸ਼ਰਤਾਂ ਪੂਰੀਆਂ ਕਰੇ ਤੋਂ ਲੋਨ ਲੈ ਸਕਦੇ ਨੇ, ਪਰ ਜਦੋਂ ਲੋਨ ਲੈਣ ਜਾਂਦੇ ਨੇ ਬੈਂਕਾਂ ਦੇ ਵਿੱਚ, ਬੈਂਕਾਂ ਵਾਲੇ ਉਹਨਾਂ ਨੂੰ ਖਾਲੀ ਹੱਥ ਵਾਪਸ ਮੋੜ ਦਿੰਦੇ ਨੇ, ਕਿਉਂਕਿ ਸ਼ਰਤਾਂ ਪੂਰੀਆਂ ਨਹੀਂ ਕਰ ਸਕਦੇ। ਸਰਕਾਰ ਕਹਿੰਦੀ ਹੈ ਕਿ ਬਿਨਾਂ ਸ਼ਰਤਾਂ ਤੋਂ, ਪਰ ਬੈਂਕ ਕਹਿੰਦਾ ਕਿ ਆਹ ਸ਼ਰਤਾਂ ਚਾਹੀਦੀਆਂ ਨੇ, ਕਿਸੇ ਨੂੰ ਕੋਈ ਲੋਨ ਨਹੀਂ ਮਿਲਦਾ। ਲੋਕ ਇਹ ਵੀ ਕਹਿੰਦੇ ਨੇ ਕਿ ਜਦੋਂ ਅਸੀਂ ਖਾਣ ਪੀਣ ਤੋਂ ਮੁਤਾਜ ਹੋਏ ਬੈਠੇ ਹਾਂ, ਸਾਨੂੰ ਭਵਿੱਖ ਦੇ ਵਿੱਚ ਕੁਛ ਦਿਖਦਾ ਹੀ ਨਹੀਂ, ਅਸੀਂ ਲੋਨ ਕਾਹਦੇ ਵਾਸਤੇ ਲਵਾਂਗੇ, ਅਸੀਂ ਕਿਉਂ ਆਪਣੇ ਆਪ 'ਤੇ ਕਰਜ਼ਾ ਚੜਾਵਾਂਗੇ? ਸਰਕਾਰ ਨੂੰ ਚਾਹੀਦਾ ਸੀ ਕਿ ਇਸ ਦੀ ਬਜਾਏ ਲੋਕਾਂ ਦੇ ਹੱਥ ਦੇ ਉੱਤੇ ਪੈਸਾ ਰੱਖਦੀ। ਸੋ ਪੈਕੇਜ ਦੇ ਐਲਾਨ ਨੂੰ 3 ਮਹੀਨੇ ਬੀਤ ਚੁੱਕੇ ਨੇ, ਜ਼ਿਆਦਾਤਰ ਥਾਵਾਂ 'ਤੇ ਬਾਜ਼ਾਰ ਖੁੱਲ੍ਹ ਗਏ ਨੇ, ਵਪਾਰਿਕ ਗਤੀਵਿਧੀਆਂ ਨੇ ਜਿਹੜੀਆਂ ਉਹ ਵੀ ਚਾਲੂ ਹੋ ਗਈਆਂ ਨੇ, ਪਰ ਕਰੋਨਾ ਵਾਇਰਸ ਦਾ ਕੁਛ ਵੀ ਪਤਾ ਨਹੀਂ ਲੱਗ ਰਿਹਾ। ਕਰੋਨਾ ਵਾਇਰਸ ਕਦੋਂ ਖਤਮ ਹੋਣਾ, ਕਦੋਂ ਨਹੀਂ ਹੋਣਾ, ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਜਦੋਂ ਕਰੋਨਾ ਵਾਇਰਸ ਸ਼ੁਰੂ ਹੋਇਆ ਸੀ ਉਦੋਂ ਕੁਛ
दिनों बाद उन्होंने बयान दिता सी कि सितंबर अक्तूबर करोना पीक ते होगा। उदो सीएम दे बयान दे उत्ते बहुत चर्चा हुई सी, कई लोगों ने मजाक उड़ाया सी कि मुख्यमंत्री कैप्टन अमरिंदर सिंह ने बिना सोचे समझे ये बयान दे दिता, शायद सीएम साहब कमले हो गए ने। इहो जे बड़े बयानबाजियां होईयां सी, विरोधी पार्टियां ने आम लोग भी हसदे सी, पर अज सच है कि अज तक भी करोना इत्थे है और सितंबर का महीना चढ़ गया और करोना वायरस अपने पूरे जोर शोर ते है। पंजाब दे विच नित दिन नवे मामले सामने आ रहे ने, सो व्यापारिक गतिविधियां चालू हो गई ने, पर करोना वायरस बारे हाले भी अनिश्चितता हैगी जिहड़ी ओह बनी हुई है। आर्थिकता दी हालत है पूरी तरह दे नाल खराब है। इस समय दे दरम्यान केंद्रीय वित्त मंत्री निर्मला सीतारमन जी कहंदे ने कि दिस इज एक्ट ऑफ गॉड, यानी कि उन्होंने रब दे सिर दे उत्ते पाता। ਇਹ ਹੁੰਦਾ ਜਦੋਂ ਆਪਾਂ ਦੁਨੀਆ ਦਾ ਪਿਛਲੇ ਟਾਈਮ ਦਾ ਕਿੰਨੇ ਵੀ ਸਮੇਂ ਦਾ ਇਤਿਹਾਸ ਦੇਖ ਲਈਏ, ਸਿਆਸਤਦਾਨ ਰੱਬ ਦੇ ਨਾਮ ਨੂੰ ਵਰਤਦੇ ਨੇ, ਧਰਮ ਨੂੰ ਵਰਤਦੇ ਨੇ, ਧਰਮ ਨੂੰ ਵਰਤ ਕੇ ਉਹ ਲੋਕਾਂ ਦੇ ਉੱਤੇ ਜ਼ੁਲਮ ਵੀ ਕਰਦੇ ਆਉਂਦੇ ਨੇ। ਬਥੇਰੇ ਸਿਆਸਤਦਾਨ ਇਹੋ ਜਿਹੇ ਹੋਏ ਨੇ, ਇਕੱਲੇ ਭਾਰਤ ਦੀ ਗੱਲ ਨਹੀਂ, ਦੁਨੀਆ ਭਰ ਦੇ ਵਿੱਚ ਇਹੋ ਜਿਹੇ ਸਿਆਸਤਦਾਨ ਹੋਏ ਨੇ ਜਦੋਂ ਉਹਨਾਂ ਨੇ ਲੋਕਾਂ ਦਾ ਕਤਲੇਆਮ ਇਹ ਕਹਿ ਕੇ ਕੀਤਾ ਕਿ ਮੈਨੂੰ ਰੱਬ ਦਾ ਹੁਕਮ ਹੋਇਆ ਸੀ। ਸੋ ਇਹੀ ਕੁਛ ਅੱਜ ਵੀ ਚੱਲ ਰਿਹਾ ਹੈ। ਨਿਰਮਲਾ ਸੀਤਾਰਮਨ ਜਦੋਂ ਕਹਿੰਦੇ ਨੇ ਦਿਸ ਇਜ਼ ਐਕਟ ਆਫ ਗੋਡ, ਤਾਂ ਉਸ ਤੋਂ ਬਾਅਦ ਵਿਰੋਧੀ ਧਿਰ ਦੇ ਲੀਡਰ ਵੀ ਸਵਾਲ ਪੁੱਛਦੇ ਨੇ ਕਿ ਜਦੋਂ ਮੋਦੀ ਸਰਕਾਰ ਤਾਂ ਉਦੋਂ ਪਹਿਲਾਂ ਵੀ ਪਿਛਲੇ 5 ਸਾਲ ਵੀ ਮੋਦੀ ਸਰਕਾਰ ਸੀ, ਹੁਣ ਰਿਪੀਟ ਹੋਈ ਹੈ, ਉਦੋਂ ਆਰਥਿਕਤਾ ਇੰਨੀ ਲੜਖੜਾਉਂਦੀ ਸੀ ਤਾਂ ਉਹਦਾ ਠੀਕਰਾ ਕਿਹਦੇ ਸਿਰ 'ਤੇ ਭੰਨੋਗੇ ਤੁਸੀਂ? ਹੁਣ ਤਾਂ ਰੱਬ ਦੇ ਸਿਰ 'ਤੇ ਭੰਨਤਾ ਵੀ ਕਰੋਨਾ ਵਾਇਰਸ ਹੈ ਜਿਹੜਾ ਉਹ ਇਹ ਰੱਬ ਦੀ ਕਰੋਪੀ ਹੈ, ਉਸ ਕਰਕੇ ਆਰਥਿਕਤਾ ਜਿਹੜੀ ਉਹ ਡਾਵਾਂਡੋਲ ਹੋ ਗਈ ਹੈ। ਜੇ ਕੈਨੇਡਾ ਦੀ ਗੱਲ ਕਰ ਲਈਏ, ਹਾਲਾਂਕਿ ਕੋਈ ਤੁਲਨਾ ਨਹੀਂ ਹੈ ਭਾਰਤ ਦੇ ਨਾਲ ਕਿਉਂਕਿ ਉਹ ਡਿਵੈਲਪ ਕੰਟਰੀ ਹੈ, ਵਿਕਸਿਤ ਮੁਲਕ ਹੈ, ਪਰ ਉੱਥੇ ਸਰਕਾਰ ਨੇ ਇੱਕ ਇੱਕ ਬੱਚੇ ਤੋਂ ਲੈ ਕੇ ਆਪਣੇ ਹਰ ਬਜ਼ੁਰਗ ਤੱਕ ਇੰਨੇ ਵਧੀਆ ਤਰੀਕੇ ਦੇ ਨਾਲ ਸੰਭਾਲਿਆ ਕਿ ਲੋਕਾਂ ਨੂੰ ਹੁਣ ਤੱਕ ਘਰ ਬੈਠਿਆਂ ਨੂੰ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਲਗਾਤਾਰ ਆ ਰਹੇ ਨੇ। ਇਹ ਜਿਹੜੀ ਏਡ ਹੈਗੀ ਹੈ ਕੈਨੇਡਾ ਸਰਕਾਰ ਨੇ ਹੋਰ ਵੀ ਅੱਗੇ ਵਧਾ ਦਿੱਤੀ ਹੈ ਕਿਉਂਕਿ ਕਰੋਨਾ ਵਾਇਰਸ ਦੀ ਹਾਲੇ ਤੱਕ ਦਵਾਈ ਨਹੀਂ ਬਣੀ। ਪਰ ਸਵਾਲ ਹੈ ਕਿ ਤੁਹਾਨੂੰ ਕੀ ਮਿਲਿਆ? ਭਾਰਤ ਸਰਕਾਰ ਨੇ ਪੂਰੇ ਭਾਰਤੀਆਂ ਨੂੰ ਕੀ ਦਿੱਤਾ ਅਤੇ ਵੱਖਰੇ ਤੌਰ 'ਤੇ ਪੰਜਾਬ ਦੀ ਸਰਕਾਰ ਨੇ ਪੰਜਾਬੀਆਂ ਨੂੰ ਕੀ ਦਿੱਤਾ? ਰਾਸ਼ਨ ਦੇ ਦਾਅਵੇ ਕੀਤੇ ਨੇ ਸਰਕਾਰ ਨੇ ਕਿ ਹਾਂਜੀ ਅਸੀਂ ਰਾਸ਼ਨ ਵੰਡਿਆ ਹੈ, ਰਾਸ਼ਨ ਵੰਡ, ਨੋ ਡਾਊਟ ਰਾਸ਼ਨ ਹੈ ਜਿਹੜਾ ਉਹ ਦਿੱਤਾ ਗਿਆ, ਪਰ ਉਹਦੇ ਵਿੱਚ ਵੀ ਬੜੀ ਥਾਈਂ ਸਿਆਸਤ ਹੈ ਜਿਹੜੀ ਉਸ ਦੀ ਬੜੀ ਬਦਬੂ ਆਈ ਹੈ, ਸਿਆਸਤ ਦੇ ਰੌਲੇ ਨੇ ਜਿਹੜੇ ਉਹ ਪਏ ਨੇ ਅਤੇ ਲੋਕ ਖਾਲੀ ਥਾਲੀਆਂ ਖੜਕਾਉਣ ਨੂੰ ਵੀ ਮਜਬੂਰ ਹੋਏ ਨੇ ਇਸ ਦਰਮਿਆਨ। ਖਾਲੀ ਥਾਲੀਆਂ ਸੀ ਉਹਨਾਂ ਦੀ ਗੱਲ ਨਹੀਂ ਕਰ ਰਹੇ ਜਿਹੜੀਆਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਖੜਕਾਉਣ ਨੂੰ ਕਿਹਾ ਸੀ। ਬਹੁਤ ਸਾਰੇ ਪਿੰਡਾਂ ਸ਼ਹਿਰਾਂ ਦੇ ਵਿੱਚ ਇਹੋ ਜਿਹੇ ਰੋਸ ਪ੍ਰਦਰਸ਼ਨ ਹੋਏ ਨੇ ਜਦੋਂ ਭੁੱਖੇ ਮਰਦੇ ਲੋਕਾਂ ਨੇ ਪੀਪੇ ਖੜਕਾਏ ਨੇ, ਖਾਲੀ ਪਲੇਟਾਂ ਆਪਣੀਆਂ ਖੜਕਾਈਆਂ ਨੇ ਕਿ ਸਾਨੂੰ ਰਾਸ਼ਨ ਦੇ ਦਿਓ, ਸਾਡੇ ਨਾਲ ਵਿਤਕਰਾ ਨਾ ਕਰੋ, ਕਿਉਂਕਿ ਸਿਆਸਤਦਾਨਾਂ ਨੇ ਆਪਣੀ ਪਾਰਟੀ ਦੇ ਲੋਕਾਂ ਨੂੰ ਇਹ ਏਡ ਦੇਣੀ ਸ਼ੁਰੂ ਕਰ ਦਿੱਤੀ ਸੀ। ਕਈ ਥਾਈਂ ਇਸ ਤਰ੍ਹਾਂ ਦੀ ਵਿਤਕਰੇਬਾਜ਼ੀ ਆਈ ਸੀ ਜਿਹੜੀ ਕਿ ਸ਼ਰਮਨਾਕ ਹੈ। ਸੋ ਇਸ ਪੂਰੇ ਹਾਲਾਤਾਂ ਦੇ ਦਰਮਿਆਨ ਰੁਜ਼ਗਾਰ ਦੇ ਹਾਲਾਤ ਕੀ ਨੇ, ਰੁਜ਼ਗਾਰ ਦੀ ਹਾਲਤ ਕੀ ਹੈ ਭਾਰਤ ਦੇ ਵਿੱਚ, ਉਸ ਬਾਰੇ ਜਾਣ ਲੈਣਾ ਵੀ ਜ਼ਰੂਰੀ ਹੈ। ਸੈਂਟਰ ਫਾਰ ਮੋਨੀਟਰਿੰਗ ਇੰਡੀਅਨ ਇਕਾਨਮੀ ਯਾਨੀ ਕਿ CMI ਦੇ ਅੰਕੜਿਆਂ ਦੇ ਮੁਤਾਬਿਕ 23 ਅਗਸਤ ਨੂੰ ਜਿਹੜਾ ਹਫ਼ਤਾ ਖਤਮ ਹੋਇਆ, ਲੰਘਿਆ ਮਹੀਨਾ 23 ਅਗਸਤ 2020, ਉਹਦੇ ਵਿੱਚ ਹਫ਼ਤੇ ਵਿੱਚ ਬੇਰੁਜ਼ਗਾਰੀ ਦੀ ਦਰ 7.46% ਸੀਗੀ। ਸ਼ਹਿਰੀ ਇਲਾਕਿਆਂ ਵਿੱਚ ਇਹ ਦਰ ਵੱਧ ਦਰਜ ਕੀਤੀ ਗਈ ਹੈ, 9.98%, ਪੇਂਡੂ ਖੇਤਰਾਂ ਦੇ ਵਿੱਚ 6.32% ਦਰਜ ਕੀਤੀ ਗਈ ਅਤੇ ਕੁੱਲ ਹੈ ਜਿਹੜੀ ਕੁੱਲ ਮਿਲਾ ਕੇ ਟੋਟਲ 7.46% ਰਹੀ ਹੈ। ਆਰਥਿਕ ਮਾਮਲਿਆਂ ਦੇ ਮਾਹਿਰ ਨੇ ਅਲੋਕ ਜੋਸ਼ੀ, ਉਹ ਕਹਿੰਦੇ ਨੇ ਕਿ ਅਪ੍ਰੈਲ ਦੇ ਵਿੱਚ ਪੂਰੇ ਭਾਰਤ ਵਿੱਚ 15 ਕਰੋੜ ਲੋਕ ਬੇਰੁਜ਼ਗਾਰ ਹੋ ਗਏ ਸੀ, ਜਿਨ੍ਹਾਂ ਵਿੱਚੋਂ 12 ਕਰੋੜ ਲੋਕ ਗੈਰ ਸੰਗਠਿਤ ਖੇਤਰਾਂ ਦੇ ਸਨ। ਇਹਨਾਂ ਦੇ ਵਿੱਚੋਂ ਜਿਹੜੇ 15 ਕਰੋੜ ਬੇਰੁਜ਼ਗਾਰ ਹੋਏ ਸੀ, ਉਹਨਾਂ 'ਚੋਂ 11 ਕਰੋੜ ਲੋਕਾਂ ਨੂੰ ਰੁਜ਼ਗਾਰ ਮਿਲ ਗਿਆ। ਇਹ ਉਹ ਲੋਕ ਨੇ ਜਿਹੜੇ ਕੋਈ ਵੀ ਕੰਮ ਕਰ ਸਕਦੇ ਨੇ, ਯਾਨੀ ਕਿ ਬਾਜ਼ਾਰ ਦੇ ਵਿੱਚ ਜੇ ਕਿਸੇ ਢਾਬੇ 'ਤੇ ਕੋਈ ਕੰਮ ਕਰਦਾ ਹੈ ਜਾਂ ਕਿਤੇ ਵੀ ਦੁਕਾਨਾਂ ਦੇ ਵਿੱਚ ਕਰਿੰਦੇ ਹੈਗੇ ਨੇ, ਜਿਹੜੇ ਮਲਟੀਪਲ ਟਾਸਕ ਕਰ ਸਕਦੇ ਨੇ, ਜਿਹੜੇ ਕਿ ਜਿਹੜੇ ਆਪਾਂ ਕਹਿ ਸਕਦੇ ਕਿੱਤਾ ਮੁਖੀ ਲੋਕ ਨਹੀਂ ਹੈਗੇ ਕਿ ਹਾਂਜੀ ਇਹ ਡਾਕਟਰ ਹੈ ਤਾਂ ਉਹ ਡਾਕਟਰੀ ਹੀ ਕਰ ਸਕਦਾ। ਇਹ 11 ਕਰੋੜ ਲੋਕ ਉਹ ਨੇ ਜਿਹੜੇ ਕੋਈ ਵੀ ਕੰਮ ਕਰ ਸਕਦੇ ਨੇ, ਉਹਨਾਂ ਨੂੰ ਮੁੜ ਤੋਂ ਰੁਜ਼ਗਾਰ ਮਿਲ ਗਿਆ। ਸ਼ਹਿਰਾਂ ਤੋਂ ਪਿੰਡ ਗਏ ਤਾਂ ਉੱਥੇ ਮਨਰੇਗਾ ਦਾ ਕੰਮ ਮਿਲ ਗਿਆ, ਕੁਛ ਨਾ ਕੁਛ ਹੋਰ ਕੰਮ ਮਿਲ ਗਿਆ। ਸਰਕਾਰ ਨੇ ਜੇ ਰੁਜ਼ਗਾਰ ਦੇ ਲਈ ਕੁਛ ਪੈਸੇ ਦਿੱਤੇ, ਇਹਨਾਂ ਕੋਲ ਪਹੁੰਚੇ ਤਾਂ ਉਹਨਾਂ ਨੂੰ ਲਾਭ ਮਿਲਿਆ, ਇਹ ਕਹਿੰਦੇ ਨੇ ਅਲੋਕ ਜੋਸ਼ੀ। ਪਰ ਸਰਕਾਰ ਨੇ ਕਿਹਨਾਂ ਨੂੰ ਪੈਸੇ ਦਿੱਤੇ ਨੇ, ਇਹੋ ਜਿਹਾ ਸਾਨੂੰ ਕੋਈ ਇਨਸਾਨ ਨਹੀਂ ਮਿਲਿਆ
मिलिया पंजाब दे विच जिहड़ा कहिंदा होवे कि पंजाब सरकार ने जां भारत सरकार ने सानू कोई नकद पैसा दिता है, जे तुहानू कोई मिलिया तां तुसीं जरूर दस्सिओ। जे गल कर लईए इस दौर दे विच किसानां दी जां फिर पिंडां वाले लोकां दी, तां किसानां दे उत्पादन दे विच कोई कमी नहीं आई, खेतां दे विच काम उस तरीके दे नाल होया, फसलां भी उस तरीके दे नाल आईआं ने, क्योंकि कोरोना वायरस की महामारी के दौरान जिहड़ा लॉकडाउन लग्या उहदे नाल इक फायदा जरूर होया कि कुदरत है जिहड़ी उह मुड़ तो वधी फुली है, कुदरत खूबसूरत हुई है, कुदरत मौलन लगी है, उहदे नाल जिहड़ा बनस्पति नूं थोड़ा फायदा होया, इस करके फसलां दे उत्पादन च कोई कमी नहीं आई, किसान भुखे नहीं मर रहे, सगों किसान है जिहड़े उह पूरी दुनिया नूं पाल रहे ने, पिंडां दे विच कोई भी भुखा नहीं मरदा, इहो जी नौबत किसी घर दे विच नहीं आई कि उह कहण कि असीं एक वक्त की रोटी खाण वन्नियों सौंगे, पिंडां दे विच इहो जिहे हालात घट ने क्योंकि भाईचारा हले भी कायम है ते लोक रल मिल के आपदा गुजारा जिहड़ा उह कर लैंदे ने, पिंडां दे विच ਉਵੇਂ ਲੋਕ ਭਾਵੇਂ ਲੜੀ ਭਿੜੀ ਜਾਣ ਪਰ ਜਦੋਂ ਕੋਈ ਮੁਸੀਬਤ ਆਉਂਦੀ ਹੈ ਤਾਂ ਇਕੱਠੇ ਜ਼ਰੂਰ ਹੋ ਜਾਂਦੇ ਨੇ, ਇਹ ਹਾਲੇ ਹਾਲਾਤ ਹੈਗੇ ਨੇ ਪਿੰਡਾਂ ਦੇ ਵਿੱਚ। ਸੋ ਮੱਧ ਵਰਗ ਅਤੇ ਤਨਖਾਹ ਵਾਲੇ ਜਿਹੜੇ ਲੋਕ ਨੇ ਉਹਨਾਂ ਦੀਆਂ ਮੁਸ਼ਕਲਾਂ ਵਧੀਆਂ ਨੇ, ਜਿਹੜੇ ਸ਼ਹਿਰਾਂ ਦੇ ਵਿੱਚ ਰਹਿੰਦੇ ਨੇ ਤਨਖਾਹ 'ਤੇ ਹੀ ਸਾਰਾ ਗੁਜ਼ਾਰਾ ਕਰਦੇ ਨੇ, ਪਰਿਵਾਰ ਦਾ ਇੱਕ ਮੈਂਬਰ ਕਮਾਉਣ ਵਾਲਾ, ਚਾਰ ਜੀ ਪੂਰੇ ਘਰ ਦੇ ਵਿੱਚ ਨੇ, ਦੋ ਬੱਚੇ ਨੇ, ਘਰ ਵਾਲੀ ਅਤੇ ਘਰ ਵਾਲਾ, ਚਾਰ ਜਣੇ ਕੁੱਲ ਹੈਗੇ ਨੇ, ਉਹਨਾਂ ਨੇ ਫਲੈਟ ਵੀ ਕਿਰਾਏ 'ਤੇ ਲਿਆ ਹੋਇਆ ਸ਼ਹਿਰ ਦੇ ਵਿੱਚ, 10,000, 8,000 ਜਾਂ 15,000 ਦੀ ਨੌਕਰੀ ਕਰਦੇ ਨੇ, ਜਦੋਂ ਨੌਕਰੀ ਦੇ ਉੱਤੋਂ ਕੱਢ ਦਿੱਤਾ ਜਾਂ ਫਿਰ ਨੌਕਰੀ ਚਲੀ ਗਈ ਨਾ ਹੀ ਤਾਂ ਕਿਰਾਇਆ ਦੇ ਸਕਦੇ ਨੇ ਅਤੇ ਰੋਟੀ ਦਾ ਗੁਜ਼ਾਰਾ ਵੀ ਮੁਸ਼ਕਿਲ ਹੋ ਗਿਆ। ਇਸ ਕਰਕੇ ਉਹਨਾਂ ਲੋਕਾਂ ਦੀਆਂ ਮੁਸ਼ਕਲਾਂ ਵਧੀਆਂ ਨੇ, ਉਹਨਾਂ ਤੱਕ ਵੀ ਸਰਕਾਰ ਨੇ ਕੋਈ ਪਹੁੰਚ ਨਹੀਂ ਕੀਤੀ। ਉਹ ਲੋਕ ਨੇ ਜਿਹੜੇ ਨਾ ਮੰਗ ਸਕਦੇ ਨੇ ਕਿਉਂਕਿ ਨਾ ਹੀ ਤਾਂ ਉਹ ਸ਼ਡਿਊਲ ਕਾਸਟ ਨਾਲ ਸੰਬੰਧ ਰੱਖਦੇ ਨੇ, ਜ਼ਿਮੀਂਦਾਰਾਂ ਦੇ ਪਰਿਵਾਰਾਂ ਦੇ ਵਿੱਚ ਵੀ ਇਹੋ ਜਿਹੇ ਲੋਕ ਨੇ ਜਿਨ੍ਹਾਂ ਦੇ ਕੋਲ ਕੋਈ ਜ਼ਮੀਨ ਨਹੀਂ ਹੈਗੀ, ਨਿੱਕੀਆਂ ਨਿੱਕੀਆਂ ਨੌਕਰੀਆਂ ਕਰਦੇ ਨੇ, ਘਰਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਰਹਿੰਦੇ ਨੇ, ਉਹ ਮੰਗ ਵੀ ਨਹੀਂ ਸਕਦੇ ਅਤੇ ਮਰ ਵੀ ਨਹੀਂ ਸਕਦੇ, ਇਹੋ ਜਿਹੇ ਹਾਲਾਤ ਬਹੁਤ ਲੋਕਾਂ ਦੇ ਹੈ ਨੇ ਪੰਜਾਬ ਦੇ ਵਿੱਚ। ਸੋ ਤਨਖਾਹ ਦੇ ਉੱਤੇ ਗੁਜ਼ਾਰਾ ਕਰਨ ਵਾਲੇ ਲਗਭਗ 1 ਕਰੋੜ ਲੋਕ ਨੇ ਜਿਹੜੇ ਉਹ ਬੇਰੁਜ਼ਗਾਰ ਨੇ, ਇਹ ਅੰਕੜੇ ਦੱਸਦੇ ਨੇ। ਉਹਨਾਂ ਨੂੰ ਨੌਕਰੀਆਂ ਮਿਲਣੀਆਂ ਵੀ ਮੁਸ਼ਕਿਲ ਨੇ, ਗੰਭੀਰ ਸੰਕਟ ਦਾ ਸਾਹਮਣਾ ਉਹ ਕਰ ਰਹੇ ਨੇ ਅਤੇ ਹਾਲਾਤ ਉਹਨਾਂ ਨੂੰ ਹੋਰ ਖਰਾਬ ਹੁੰਦੇ ਨਜ਼ਰ ਆ ਰਹੇ ਨੇ, ਭਵਿੱਖ ਦੇ ਵਿੱਚ ਕੁਛ ਦਿਖਾਈ ਨਹੀਂ ਦੇ ਰਿਹਾ। ਇਸ ਤੋਂ ਇਲਾਵਾ ਰੈਸਟੋਰੈਂਟ ਅਤੇ ਮਾਲਸ ਦੇ ਵਿੱਚ ਕੰਮ ਕਰਨ ਵਾਲੇ, ਮਾਲਸ ਦੇ ਵਿੱਚ ਜਿਹੜੇ ਦੁਕਾਨਾਂ ਚਲਾਉਣ ਵਾਲੇ ਲੋਕ ਨੇ ਜਾਂ ਫਿਰ ਉਹਨਾਂ ਦੁਕਾਨਾਂ ਦੇ ਵਿੱਚ ਕੰਮ ਕਰਨ ਵਾਲੇ ਲੋਕ ਨੇ, ਉਹ ਵੀ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰ ਰਹੇ ਨੇ। ਲੋਕਡਾਊਨ ਜੇ ਪੰਜਾਬ ਦੀ ਗੱਲ ਕਰ ਲਈਏ ਤਾਂ ਸੈਟਰਡੇ ਸੰਡੇ ਦਾ ਲੋਕਡਾਊਨ ਹਾਲੇ ਵੀ ਲੱਗਿਆ ਹੋਇਆ, ਰਾਤ ਨੂੰ 6:30 ਸਾਰੀਆਂ ਦੁਕਾਨਾਂ ਬੰਦ ਹੋ ਜਾਂਦੀਆਂ ਨੇ। ਸੋ ਲੋਕ ਅਜਿਹੇ ਦੇ ਵਿੱਚ ਬਹੁਤ ਘੱਟ ਸ਼ੋਪਿੰਗ ਕਰਨ ਨਿਕਲਦੇ ਨੇ, ਜਿਨ੍ਹਾਂ ਨੂੰ ਜਮ੍ਹਾਂ ਨਹੀਂ ਸਰਦਾ ਉਹ ਜ਼ਰੂਰ ਜਾਂਦੇ ਨੇ। ਜ਼ਰੂਰੀ ਚੀਜ਼ਾਂ ਦੀ ਖਰੀਦਦਾਰੀ ਹੈ ਜਿਹੜੀ ਉਹ ਤਾਂ ਹਰ ਕੋਈ ਕਰ ਰਿਹਾ ਕਿਉਂਕਿ ਢਿੱਡ ਵੀ ਭਰਨਾ, ਪਰ ਅਤੇ ਬਾਕੀ ਜਿਹੜੇ ਫਾਲਤੂ ਦੇ ਖਰਚੇ ਹੁੰਦੇ ਨੇ ਉਹਨਾਂ ਨੂੰ ਲੋਕ ਅਵੋਇਡ ਕਰ ਰਹੇ ਨੇ ਕਿਉਂਕਿ ਕੋਈ ਸਟੇਬਿਲਿਟੀ ਨਹੀਂ ਹੈਗੀ ਕਿ ਕਰੋਨਾ ਵਾਇਰਸ ਕਦੋਂ ਤੱਕ ਹੈ। ਇਸ ਕਰਕੇ ਲੋਕ ਕਹਿੰਦੇ ਨੇ ਕਿ ਜੋ ਆਪਣੇ ਕੋਲ ਥੋੜ੍ਹੀ ਕਮਾਈ ਆ ਵੀ ਰਹੀ ਹੈ ਉਹਨੂੰ ਆਪਾਂ ਬਚਾ ਕੇ ਰੱਖ ਲਈਏ, ਸ਼ੋਪਿੰਗ ਆਪਾਂ ਨਹੀਂ ਕਰਦੇ। ਸੋ ਇਹੋ ਜਿਹੇ ਹਾਲਾਤ ਨੇ ਜਿਹੜੇ ਉਹ ਬਣੇ ਹੋਏ ਨੇ। ਵੱਡੀਆਂ ਕੰਪਨੀਆਂ ਵੀ ਲੋਕਾਂ ਨੂੰ ਕੱਢ ਰਹੀਆਂ ਨੇ, ਮਿਊਚੁਅਲ ਫੰਡ, ਸ਼ੇਅਰ ਮਾਰਕੀਟ, ਵਿਆਜ ਦਰਾਂ ਦੇ ਵਿੱਚ ਵੀ ਲੋਕਾਂ ਨੂੰ ਨੁਕਸਾਨ ਹੋਇਆ। ਕਈ ਲੋਕ ਤਾਂ ਮਜਬੂਰੀ ਦੇ ਵਿੱਚ ਪਹਿਲਾਂ ਨਾਲੋਂ ਘੱਟ ਤਨਖਾਹਾਂ ਦੇ ਉੱਤੇ ਕੰਮ ਕਰ ਰਹੇ ਨੇ, ਅੱਧੀਆਂ ਤਨਖਾਹਾਂ ਦੇ ਉੱਤੇ ਕੰਮ ਕਰ ਰਹੇ ਨੇ, ਮਜਬੂਰੀ ਹੈ। ਕੰਪਨੀਆਂ ਮਿੰਟ 'ਚ ਕਹਿ ਦਿੰਦੀਆਂ ਨੇ ਕਿ ਜਾਂ ਤਾਂ ਤੁਸੀਂ ਛੱਡ ਦਿਓ ਨੌਕਰੀ ਅਤੇ ਜੇ ਕਰਨਾ ਤਾਂ ਇੰਨੀ ਕੁ ਤਨਖਾਹ 'ਤੇ ਕਰ ਲਓ, ਅਗਲੇ ਮਰਦੇ ਕੀ ਨਾ ਕਰਦੇ ਕੁਛ ਤਾਂ ਕਰਨਾ ਹੀ ਹੈ, ਅਤੇ ਵਰਕ ਫਰੋਮ ਹੋਮ ਵੀ ਕਈ ਲੋਕ ਕਰ ਰਹੇ ਨੇ ਅਤੇ ਅੱਧੀਆਂ ਤਨਖਾਹਾਂ ਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਸੋ ਇਹ ਹਾਲਾਤ ਨੇ ਜਿਹੜੇ ਉਹ ਬਣੇ ਹੋਏ ਨੇ। ਸੋ ਸਵਾਲ ਇਹੀ ਹੈ ਵੱਡਾ ਕਿ ਕੀ ਭਾਰਤ ਦੀ ਸਰਕਾਰ ਨੇ 20 ਲੱਖ ਕਰੋੜ ਰੁਪਏ ਦੇ ਵਿੱਚੋਂ ਤੁਹਾਨੂੰ 1 ਵੀ ਰੁਪਈਆ ਦਿੱਤਾ ਹੈ। ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਨੇ ਕਿ ਕੋਰੋਨਾ ਵਾਇਰਸ ਦਾ ਜਿਹੜਾ ਲੋਕਡਾਊਨ ਹੈ ਉਹ ਸਰਕਾਰਾਂ ਦੇ ਹੱਥ ਦੇ ਵਿੱਚ ਇੱਕ ਹਥਿਆਰ ਦੇ ਵਾਂਗੂ ਆ ਗਿਆ, ਉਹ ਹਥਿਆਰ ਜਿਹੜਾ ਕਿ ਕਿਸੇ ਵੀ ਹੋਰ ਹਥਿਆਰ ਤੋਂ ਵੱਧ ਖਤਰਨਾਕ ਹੈ। ਸਰਕਾਰਾਂ ਇਸ ਦੀ ਵਰਤੋਂ ਕਰ ਰਹੀਆਂ ਨੇ, ਖੂਬ ਵਰਤੋਂ ਕਰ ਰਹੀਆਂ ਨੇ। ਪੰਜਾਬ ਦੇ ਵਿੱਚ ਹੀ ਦੇਖ ਲਈਏ, ਲੋਕ ਕਹਿੰਦੇ ਨੇ ਕਿ ਬਿਨਾਂ ਲੌਜਿਕ ਤੋਂ ਤੁਸੀਂ ਲਗਾ ਰਹੇ ਹੋ ਲੋਕਡਾਊਨ, 6:30 ਵਜੇ ਤੋਂ ਬਾਅਦ ਕਰਫਿਊ ਹੈ। ਕੀ ਸਵਾਲ ਤਾਂ ਉੱਠਦਾ ਹੀ ਹੈ ਕਿ ਕੀ ਕਰੋਨਾ ਵਾਇਰਸ ਸਿਰਫ ਰਾਤ ਨੂੰ ਹੀ ਅਸਰ ਕਰਦਾ ਹੈ, ਕੀ ਕਰੋਨਾ ਵਾਇਰਸ ਸਿਰਫ ਸ਼ਨੀਵਾਰ ਅਤੇ ਐਤਵਾਰ ਨੂੰ ਹੀ ਅਸਰ ਦਿਖਾਉਂਦਾ ਹੈ, ਬਾਕੀ ਦਿਨ ਤਾਂ ਖੋਲ੍ਹ ਰਹੇ ਹੋ। ਜੇ ਕਰਫਿਊ ਹੈ ਮਹਾਂਮਾਰੀ ਦੇ ਕਰਕੇ ਤਾਂ ਕਰਫਿਊ ਮੁਕੰਮਲ ਹੋਣਾ ਚਾਹੀਦਾ ਜਿਵੇਂ ਸਟਾਰਟਿੰਗ ਦੇ ਵਿੱਚ ਲੱਗਿਆ ਸੀ। ਸੋ ਇਹ ਲੋਕਾਂ ਦਾ ਤਰਕ ਹੈ ਕਿ ਹੁਣ ਸਾਨੂੰ ਖਾਣ ਦਿਓ, ਕਮਾਉਣ ਦਿਓ, ਸਾਨੂੰ ਹੋਰ ਤੰਗ ਨਾ ਕਰੋ, ਜੇ ਤੁਸੀਂ ਕੁਛ ਨਹੀਂ ਦੇਣਾ ਸਾਨੂੰ ਆਪਣੇ ਆਪ ਤਾਂ ਕਰਨ ਦਿਓ। ਸੋ ਇਸ ਸਮੇਂ ਦੇ ਦਰਮਿਆਨ ਹਾਲੇ ਵੀ ਸਭ ਤੋਂ ਵੱਡੀ ਮੰਗ ਇਹੀ ਹੈ ਕਿ ਲੋਕਾਂ ਦੇ ਹੱਥ ਦੇ ਉੱਤੇ ਪੈਸਾ ਰੱਖੋ, ਲੋਕਾਂ ਨੂੰ ਆਪਣੇ ਹੱਥ ਦੇ ਵਿੱਚ ਪੈਸਾ ਚਾਹੀਦਾ। ਪੈਸਾ ਆਏਗਾ ਉਹ ਬਾਜ਼ਾਰ ਦੇ ਵਿੱਚ ਜਾਣਗੇ, ਇਕੋਨਮੀ ਹੈ ਆਪਣੇ ਆਪ ਰੁੜ ਪਏਗੀ। ਜਦੋਂ ਲੋਕਾਂ ਦੇ ਹੱਥ 'ਚ ਪੈਸਾ ਨਹੀਂ ਹੋਊਗਾ ਤਾਂ ਉਹ ਬਾਜ਼ਾਰ ਦੇ ਵਿੱਚ ਹੀ ਨਹੀਂ ਜਾਣਗੇ, ਜਦੋਂ ਪੈਸਾ ਹੋਊਗਾ ਆਪਣੇ ਆਪ ਕੁਛ ਖਰੀਦਣਗੇ ਅਤੇ ਸਰਕਲ ਹੈ ਜਿਹੜਾ ਇਕੋਨਮੀ ਦਾ ਉਹ ਚੱਲ ਪਏਗਾ ਅਤੇ ਹੌਲੀ ਹੌਲੀ ਮੁੜ ਤੋਂ ਸਾਰੇ ਹਾਲਾਤ ਨੇ ਜਿਹੜੇ ਲੀਹ ਦੇ ਉੱਤੇ ਆ ਜਾਣਗੇ। ਐਮਰਜੈਂਸੀ ਬੁਲੇਟਿਨ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਧੰਨਵਾਦ।